PNC Arena, Raleigh, North Carolina, ਜਿੱਥੇ Toronto Maple Leafs ਪਹੁੰਚੇ ਹੈਗੇ ਅੱਜ Carolina Hurricanes ਦੇ ਨਾਲ ਟਾਕਰਾ ਕਰਨ। ਮੈਂ ਤੁਹਾਡਾ ਹੋਸਟ ਸੰਦੀਪ ਜੰਡਾ, ਮੇਰੇ ਨਾਲ ਸਾਡੇ ਐਨਾਲਿਸਟ ਗੁਰਪ੍ਰੀਤ ਸਿਆਨ ਤਾਂ ਇੱਕ ਬੰਦਾ ਜਿਹੜੇ ਹਾਕੀ ਨਾਈਟ ਦੇ ਇਤਿਹਾਸ ਦੇ ਵਿੱਚ ਕਦੀ ਨਹੀਂ ਤੂੰ ਰਹਿਣ ਦੇ ਸੈਗਮੈਂਟ ਜਿੱਤਿਆ, ਤਕਦੀਰ ਠਿੰਡੋ। Natchez ਨੇ ਚੱਕ ਲਿਆ, ਉਹਨੇ ਫਰਾਤਾ Brent Burns ਨੂੰ। Burns ਕਿਆ ਸ਼ਾਟ ਮਾਰਿਆ ਤੇ ਕਰ ਗਿਆ ਗੋਲ। Brent Burns power play goal Carolina Hurricanes। ਬੱਲੇ ਬੱਲੇ ਬੱਲੇ, ਮੈਚ ਬਰਾਬਰ ਹੋ ਗਿਆ। ਕੌਣ ਸੋਚ ਸਕਦਾ ਸੀ ਵੀ ਇਦਾਂ ਹੁਣ ਦੱਬ ਕੇ ਹਮਲਾ ਮਾਰੋਗੇ Hurricanes। ਹੋਰ ਸ਼ਾਟ ਰੋਕੇ ਕੇ ਰੀਬਾਉਂਡ ਤੇ ਕਰ ਗਿਆ ਗੋਲ। ਇੱਕ ਗੋਲੀ ਬੈਨ ਹੱਥ ਉੱਚਾ, ਆਹੋ ਵੀ ਆਹੋ। Carolina Hurricanes ਜਿੱਤ ਗਏ ਜੀ, ਜਿੱਤ ਗਏ। 5-3 ਦੇ ਸਕੋਰ ਦੇ ਨਾਲ ਜੇਤੂ ਗੋਲ ਕਿਹਨੇ ਕੀਤਾ? ਆਹੋ ਬਈ ਆਹੋ।